ਉਹ ਬਹੁਤ ਵੱਡੇ ਪੱਧਰ 'ਤੇ ਫੈਲੀ ਜਾਂਦੀ ਸੀ। ਉਹਦੇ 'ਚ ਮੈਂ ਥੋੜ੍ਹੀ ਜਿਹੀ ਗੱਲ ਐਡ ਕਰਨੀ ਚਾਹੁੰਦਾ ਵੀ ਮੌਕੇ ਦੀ ਹਕੂਮਤ ਆ ਨਾ, ਉਹਨੇ ਚੰਗਿਆੜੀ ਸਿੱਟੀ ਹੈ, ਭੀੜ ਹੈ, ਭੀੜ ਦਾ ਕੋਈ ਰੂਪ ਨਹੀਂ ਹੁੰਦਾ, ਸੰਗਤ ਆਈ ਹੈ ਤਾਂ ਉਹਨਾਂ ਨੂੰ ਭਾਵਕ ਕੀਤਾ ਗਿਆ। ਉਹਦੇ ਵਿੱਚ ਕੁਛ ਬੰਦੇ ਆਪਦੇ ਛੱਡੇ ਗਏ ਨੇ, ਇਹ ਏਜੰਸੀਆਂ ਦਾ ਕੰਮ ਹੈ, ਆ ਉਸ ਲਿਬਾਸ ਦੇ ਵਿੱਚ ਬੰਦੇ ਵੜਦੇ, ਪਰ ਉਹਨਾਂ ਨੇ ਖੁਦ ਹੀ ਕੀਤਾ ਔਰ ਸਿੱਟ ਦੇ ਗੱਲ ਪ੍ਰੂਵ ਕਰਤੀ ਕਿ ਹਾਂ ਇਹ ਜਿਹੜੀ ਜੋ ਕੁਛ ਵੀ ਕੀਤਾ ਉਹ ਪੁਲਿਸ ਦੀ ਪਹਿਲਕਦਮੀ 'ਤੇ ਹੋਇਆ, ਪੁਲਿਸ ਨੇ ਹੀ ਕੀਤਾ ਜੋ ਕੁਛ ਵੀ ਉੱਥੇ ਕੀਤਾ। ਨਹੀਂ ਉਹਨਾਂ ਨੂੰ ਤਾਂ ਅਸੀਂ ਕਾਲ ਨਹੀਂ ਕੀਤੀ ਸਪੈਸ਼ਲੀ, ਕਿਸੇ ਨੂੰ ਨਹੀਂ ਕੀਤੀ, ਓਪਨਲੀ ਸਿੱਧਾ ਸਾਰਿਆਂ ਨੂੰ ਦਿੱਤਾ, ਕੋਈ ਵੀ ਆ ਸਕਦਾ ਜੀ, ਕੋਈ ਕੋਈ ਹੋਊ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰੀਦਕੋਟ ਦੀ ਸਮੁੱਚੀ ਪ੍ਰੈਸ ਦਾ ਸਭ ਤੋਂ ਪਹਿਲਾਂ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜੇ ਆਪ ਜੀ ਆਪਣੇ ਬਿਜ਼ੀ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਪਹੁੰਚੇ ਹੋ। ਅੱਜ ਪ੍ਰੈਸ ਕਾਨਫਰੰਸ ਦਾ ਜਿਹੜਾ ਮਕਸਦ ਹੈ ਉਹ ਹੈਗਾ ਲਾਣਤ ਦਿਹਾੜੇ ਸੰਬੰਧੀ। ਆਪਾਂ ਸਾਰੇ ਜਾਣਦੇ ਹਾਂ ਚੰਗੀ ਤਰ੍ਹਾਂ ਕਿ 2015 ਦੇ ਵਿੱਚ ਜਦੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬੇਅਦਬੀ ਹੋਈ, ਉਸ ਬੇਅਦਬੀ ਘਟਨਾਕ੍ਰਮ ਦੇ ਰੋਸ ਵਜੋਂ ਸ਼ਾਂਤਮਈ ਸੰਗਤਾਂ ਬੈਠ ਕੇ ਕੋਟਕਪੂਰੇ ਦੇ ਬੱਤੀਆਂ ਵਾਲੇ ਚੌਂਕ ਦੇ ਵਿੱਚ ਨਿਤਨੇਮ ਦਾ ਪਾਠ ਕਰ ਰਹੀਆਂ ਸੀ। 14 ਅਕਤੂਬਰ ਨੂੰ ਅੰਮ੍ਰਿਤ ਵੇਲੇ ਦੀ ਬਾਣੀ ਪੜ੍ਹੀ ਜਾ ਰਹੀ ਸੀ ਅਤੇ ਗੁਰਬਾਣੀ ਪੜ੍ਹਦਿਆਂ ਦੇ ਉੱਤੇ ਜਿਵੇਂ ਡਾਂਗਾਂ ਭਰਾਈਆਂ ਗਈਆਂ, ਸੀਵਰੇਜ ਦਾ ਗੰਦਾ ਪਾਣੀ ਸੁੱਟਿਆ ਗਿਆ, ਬਾਈਬਲ ਕਲਾਂ ਦੇ ਵਿੱਚ 2 ਨੌਜਵਾਨਾਂ ਨੂੰ ਸ਼ਹੀਦ ਕਰਤਾ, ਕੋਟਕਪੂਰੇ ਦੇ ਵਿੱਚ ਫੱਟੜ ਕਰਤੇ ਜ਼ਾਲਮ ਹਕੂਮਤ ਨੇ। ਸੋ ਇਹਦੇ ਲਈ ਇਹ ਘਟਨਾਕ੍ਰਮ ਜਿਹੜਾ ਸਾਰਾ ਵਾਪਰਿਆ, ਉਹ ਸਾਰਾ ਜੋ ਕੁਛ ਵਾਪਰਿਆ ਸੀ ਉਹ ਦ੍ਰਿਸ਼ ਨੂੰ ਦੁਬਾਰਾ ਫਿਰ ਇੱਕ ਵਾਰੀ ਲੋਕਾਂ ਦੇ ਧਿਆਨ ਵਿੱਚ ਲਿਆਉਣ ਲਈ ਅਸੀਂ ਜਿਵੇਂ ਪਿਛਲੇ ਸਾਲ ਹੋਇਆ ਸੀਗਾ ਉਹੀ ਟਾਈਮ ਹੈ। ਅੰਮ੍ਰਿਤ ਵੇਲੇ ਪਹਿਲਾਂ 5 ਵਜੇ ਨਿਤਨੇਮ ਦਾ ਪਾਠ ਹੋਣਾ ਔਰ ਫਿਰ ਬਾਦਲਾਂ ਨੂੰ ਲਾਣਤਾਂ ਪਾਈਆਂ ਜਾਣੀਆਂ ਨੇ ਜਿਨ੍ਹਾਂ ਦੀ ਹਕੂਮਤ ਦੇ ਵਿੱਚ ਜਿਨ੍ਹਾਂ ਨੇ ਕੋਟਕਪੂਰੇ ਦੇ ਚੌਂਕ ਨੂੰ ਜਲਿਆਂਵਾਲਾ ਬਾਗ ਬਣਾ ਦਿੱਤਾ ਸੀਗਾ। ਔਰ ਇਹਦੇ ਨਾਲ ਨਾਲ ਜਿਹੜਾ ਮੌਜੂਦਾ ਸਰਕਾਰ ਵੀ ਹੈ ਕੈਪਟਨ ਅਮਰਿੰਦਰ ਸਿੰਘ ਹੋਰੀ ਜਿਹੜੇ ਕਿ ਇਹ ਵਾਅਦੇ ਕਰਕੇ ਤਾਕਤ ਦੇ ਵਿੱਚ ਆਏ ਨੇ ਕਿ ਅਸੀਂ ਬੇਅਦਬੀ ਦੇ ਦੋਸ਼ੀਆਂ ਦੇ ਉੱਤੇ ਕਾਰਵਾਈ ਕਰਾਂਗੇ, ਪਰ ਉਹ ਵੀ ਦੋਸ਼ੀਆਂ ਨੂੰ ਬਚਾਉਣ ਵਾਲੇ ਪਾਸੇ ਲੱਗੇ ਹੋਏ ਨੇ। ਕਿਉਂਕਿ ਪਹਿਲਾਂ ਜਸਟਿਸ ਜੋਰਾ ਸਿੰਘ ਕਮਿਸ਼ਨ ਜਿਹੜਾ ਬਾਦਲਾਂ ਨੇ ਕਾਇਮ ਕੀਤਾ, ਜਿਹਨੇ ਰਿਪੋਰਟ ਜਿਹੜੀ ਤਿਆਰ ਕੀਤੀ ਉਹਨੂੰ ਪ੍ਰੋਪਰ ਢੰਗ ਨਾਲ ਫੜਿਆ ਵੀ ਨਹੀਂ ਬਾਦਲ ਦੀ ਹਕੂਮਤ ਨੇ। ਉਸ ਤੋਂ ਬਾਅਦ ਕੈਪਟਨ ਹੋਰਾਂ ਨੇ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਜਿਹੜੀ ਆਈ ਉਹਦੇ 'ਤੇ ਬੜੇ ਲੰਮੇ ਚੌੜੇ ਭਾਸ਼ਣ ਵਿਧਾਨ ਸਭਾ ਦੇ ਵਿੱਚ ਹੋਏ, ਪੂਰੀ ਦੁਨੀਆ ਨੇ ਵੇਖਿਆ, ਪਰ ਉਸ ਕਮਿਸ਼ਨ ਦੀ ਰਿਪੋਰਟ ਦੇ ਉੱਤੇ ਐਕਸ਼ਨ ਲੈਣ ਦੀ ਥਾਂ 'ਤੇ ਇੱਕ SIT ਬਣਾ ਦਿੱਤੀ ਗਈ। ਹੁਣ ਉਹ SIT ਜਿੱਥੋਂ ਲੋਕਾਂ ਨੂੰ ਲੱਗਣ ਲੱਗਿਆ ਸੀਗਾ ਜਿਸ ਢੰਗ ਨਾਲ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰੀ ਕੰਮ ਕਰ ਰਹੇ ਸੀ ਕਿ ਸ਼ਾਇਦ ਸਾਨੂੰ ਇਨਸਾਫ ਮਿਲੂਗਾ, ਪਰ ਉਹ SIT ਦੇ ਮੈਂਬਰ ਵੀ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਕਰ ਰਹੇ ਨੇ। ਸਰਕਾਰ ਦਾ ਇਹ ਹਾਲ ਹੈ ਕਿ ਇੱਕ ਦਿਨ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਨੇ ਕਿ CBI ਨੇ ਕਲੋਜ਼ਰ ਰਿਪੋਰਟ ਕਿਉਂ ਪੇਸ਼ ਕੀਤੀ ਹੈ, ਦੂਜੇ ਦਿਨ ਐਡਵੋਕੇਟ ਜਨਰਲ ਅਤੁਲ ਨੰਦਾ ਕਹਿੰਦੇ ਨੇ ਕਿ CBI ਨੂੰ ਕੋਈ ਅਧਿਕਾਰ ਹੀ ਨਹੀਂ ਹੈਗਾ ਉਹ ਜਾਂਚ ਕਰੇ। ਕੁੱਲ ਮਿਲਾ ਕੇ ਖਾਨਾ ਪੂਰਤੀ ਹੋ ਰਹੀ ਹੈ। ਅਸੀਂ ਮਹਿਸੂਸ ਕਰਦੇ ਹਾਂ ਕਿ ਜਿਵੇਂ 1984 ਦਾ ਮਸਲਾ ਜਿਹੜਾ ਬਹੁਤ ਗੰਭੀਰ ਮਸਲਾ, ਸਾਡੀ ਕੌਮ ਦੀਆਂ ਭਾਵਨਾਵਾਂ ਨਾਲ ਜੁੜਿਆ ਹੋਇਆ ਮਸਲਾ ਹੈ, ਬਾਦਲਾਂ ਨੇ ਕੀ ਕੀਤਾ ਕਿ 1984 ਦੇ ਮਸਲੇ ਨੂੰ ਆਧਾਰ ਬਣਾ ਕੇ 1984 ਦੇ ਉਸ ਸਾਕੇ ਨੂੰ ਸਿਰਫ ਵੋਟਾਂ ਬਟੋਰਨ ਦੇ ਲਈ ਤਾਂ ਵਰਤਿਆ, ਅਮਲੀ ਤੌਰ 'ਤੇ ਪੈਰਵਾਈ ਨਹੀਂ ਕੀਤੀ। ਬਿਲਕੁਲ ਉਸੇ ਨਕਸ਼ੇ ਕਦਮਾਂ 'ਤੇ ਕੈਪਟਨ ਅਮਰਿੰਦਰ ਸਿੰਘ ਚੱਲ ਰਹੇ ਨੇ, ਜਿਹੜੇ ਬੇਅਦਬੀ ਘਟਨਾਕ੍ਰਮ ਨੂੰ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਵੋਟਾਂ ਲੈਣ ਲਈ ਤਾਂ ਵਰਤਦੇ ਨੇ, ਪਰ ਉਹਨਾਂ ਦੇ ਉੱਤੇ ਜਿਹੜੇ ਦੋਸ਼ੀ ਨੇ ਉਹਨਾਂ ਦੀ ਸਮਝਦੇ ਹਾਂ ਕਿ ਆਪਾਂ ਪੁਸ਼ਤ ਪਨਾਹੀ ਕਰ ਰਹੇ ਨੇ, ਉਹਨਾਂ ਨੂੰ ਬਚਾ ਰਹੇ ਨੇ, ਜਿਹੜੀ ਬਣਦੀ ਹੈ ਕਾਰਵਾਈ ਉਹ ਨਹੀਂ ਹੋ ਰਹੀ। ਸਿੱਖਾਂ ਨੂੰ ਜਿਵੇਂ ਹਰ ਮਸਲੇ ਦੇ ਵਿੱਚ ਹੋਇਆ, ਇਸੇ ਤਰ੍ਹਾਂ ਬੇਅਦਬੀ ਘਟਨਾਕ੍ਰਮ ਦੇ ਉੱਤੇ ਵੀ ਜਿਹੜਾ ਇਨਸਾਫ ਦੀ ਥਾਂ 'ਤੇ ਸਿਰਫ ਇਨਸਾਫ ਟੀਮਾਂ ਅਤੇ ਕਮਿਸ਼ਨ ਨੇ ਜਿਹੜੇ ਉਹੀ ਮਿਲ ਰਹੇ ਨੇ ਅਜੇ ਤੱਕ। ਸੋ ਇਹ ਜਿਹੜਾ ਸਾਡਾ ਪ੍ਰੋਗਰਾਮ ਹੈਗਾ ਲਾਣਤ ਦਿਹਾੜਾ ਜਿਵੇਂ ਪਿਛਲੇ ਸਾਲ ਮਨਾਇਆ ਗਿਆ ਕਿ ਅਸੀਂ ਯਾਦ ਰੱਖੀਏ ਤਾਂ ਜੋ ਭਵਿੱਖ ਦੇ ਵਿੱਚ ਕੋਈ ਵੀ ਹਕੂਮਤ
कोई भी ताकतवर आदमी जिहड़ा उह सिखां दे उत्ते अत्याचार करदे आ घट्टो घट्ट उहनूं इह जरूर महसूस होवे कि सिख याद रखदे ने आउण वालीआं पीढ़ियां नूं वी लाणतां पाउणगे इह सिख लगातार जिन्ना चिर इह माफ़ी नहीं मंगदे। सो इह जिहड़ा प्रोग्राम है और प्रकाश सिंह बादल नूं जिहड़ा पिछले समयां दे विच उहदे अपने लिफाफ़िआं विचों निकले हुए जथेदारां ने उन्हों फखरे कौम का खिताब दिता है जिन्हों के कौम बिल्कुल मानता नहीं दिंदी, असी उत्थे उन्हों गदारे कौम दे नाल दुरकारांगे। ते जिहड़ा लानत पत्र पढ़िया गया सी पिछले साल उहदा दूजा एडिशन है जिहड़ा उह भी उत्थे रिलीज़ किया जाऊगा। ते इहदे लई असी समूह इंसाफ पसंद लोगों नूं सारियां जिहड़ियां सरबत दा भला चाहुण वालियां जथेबंदियां ने सारियां नूं खुल्ला सद्दा दिंदे आ कि उत्थे पहला गुरबाणी पढ़न नितनेम और फिर जिहड़ा वक्त दी हुकूमत जिहड़ा बादलां नूं जिथे लाणता पाउणी है उत्थे कैप्टन दी जिहड़ी कारजुगारी है उहदे ते विचारां होणगीआं। इह साडा जिहड़ा सारा प्रोग्राम हैगा जी और इहदे विच साडे नाल जिन्ने भी सत्कारयोग साडे जिम्मेवार सज्जण आए है, सो इहदे विच खास तौर पर सरदार मक्खण सिंह नंगल और सरदार गुरदीप सिंह बाजवा जी होर भी सारे इह उह शख्स ने दो जिहड़े किसी वक्त बादलों का सज्जा खब्बा हाथ रहे ने जिहड़े बिल्कुल नाल रहे ने, पर जदों इन्हां नूं लग्गिया इस गल कि हुण इह तां हौली हौली इन्ने अगे वध गए कि श्री गुरु ग्रंथ साहिब महाराज के भी जिहड़े लोग अंक फाड़दे ने सौदा साध वर्गे उन्हां दी पुस्त पनाही करन लग पे पंथ के खिलाफ बुरी तरह शरेआम भुगत रहे ने, तां इन्हां ने बादलों का खेड़ा छड के जिहड़ा बादलों के खिलाफ डटण का फैसला लिया होया है। सो ये साडा सारा जिहड़ा प्रोग्राम है जिहड़ा आप जी दे ध्यान विच लिया जांदा नहीं है जिवें हुण तुसीं वी इंसाफ लई उत्थे जा रहे हो उधरों अपने खहरा जी उन्हां ने भी इंसाफ दी गल दित्ती है उन्हां ने भी कहा सारे लोग हुण तुसीं भी कह रहे हो तुसीं आप ही इक तौर ते इकट्ठे हो के जे काम नूं ठीक करो आवाज काम। बिल्कुल सही गल है जी, मैं तुहाडे ध्यान च लियाउणा कि इह जिहड़े प्रोग्राम ने इक दूजे दे पूरक ने क्योंकि इहदा जिहड़ा समां हैगा सवेरे 5 बजे तों 8 बजे दा, तुसीं सारे वीर जाणदे हो पिछली वार भी 5 बजे राइट नितनेम शुरू हो गया सी ते 8 बजे समाप्ति हो गई सी, तो साडी कोशिश यही है भी 8 बजे समाप्ति हो जाए तां जो जिहड़े होर प्रोग्राम रखे हुए ने जिवें बरगाड़ी दे विच रख्या होया जां शहीद परिवारां दे घरां विच उस दिन भोग पैंदे ने तां जो उहदे विच कोई दिक्कत ना आवे। इह वी इक मतलब इक दूजे दे पूरक ने और सारी जिहड़ी इक सुरता दे नाल प्रोग्राम हो रहे ने। हाँ जी खैरा जी होरी उहनां दी जिहड़ी टीम है ਉਹ ਉਹਨਾਂ ਦੇ ਮੈਸੇਜ ਆਏ ਨੇ, ਬੀਬੀ ਪਰਮਜੀਤ ਕੌਰ ਖਾਲੜਾ ਨੇ ਹੋਰ ਬਹੁਤ ਸਾਰੇ ਬੰਦੇ ਸਾਰੀਆਂ ਤਰ੍ਹਾਂ ਦੇ ਜਿਹੜੇ ਸਿਆਣੇ ਬੰਦੇ ਨੇ ਸੁਹਿਰਦ ਬੰਦੇ ਨੇ ਉਹ ਆਉਣਗੇ ਔਰ ਮਤਲਬ ਇਹਦੇ 'ਚ ਕੋਈ ਟਕਰਾਅ ਵਾਲਾ ਵਿਸ਼ਾ ਹੀ ਨਹੀਂ ਹੈਗਾ ਇਸ ਤਰ੍ਹਾਂ ਦਾ, ਜਿੰਨੇ ਵੀ ਅਸੀਂ ਓਪਨਲੀ ਸੱਦਾ ਜਿਹੜਾ ਸਾਰਿਆਂ ਨੂੰ ਦਿੱਤਾ ਹੋਇਆ ਪਿਛਲੇ ਸਾਲ ਸ਼ਾਮਲ ਹੋਈ ਸੀ 4 ਸਾਲ ਦਾ ਸਮਾਂ ਹੋ ਚੁੱਕਿਆ ਬੀਬੀ ਹੋਈ ਨੂੰ ਹਾਲੇ ਤੱਕ ਜਿਹੜਾ ਇਨਸਾਫ ਨਹੀਂ ਮਿਲਦਾ ਤੁਹਾਨੂੰ ਕੀ ਲੱਗਦਾ ਕੀ ਕਾਰਨ ਰਿਹਾ ਹੁਣ ਤੱਕ ਦਾ ਜਿਹੜਾ ਵੀ ਹਜੇ ਤੱਕ ਜਿਹੜੇ ਇਨਸਾਫ ਨਹੀਂ ਮਿਲਿਆ? ਦੇਖੋ ਜੀ ਇਹਦਾ ਕਾਰਨ ਤਾਂ ਇਹੀ ਹੈ ਵੀ ਜਿਹੜੇ ਹੁਕਮਰਾਨ ਨੇ ਉਹ ਬੇਈਮਾਨ ਨੇ। ਪਹਿਲਾਂ ਤਾਂ ਬਾਦਲਾਂ ਨੇ ਇੱਕ ਐਡੇ ਵੱਡੇ ਬਦਮਾਸ਼ ਦੀ ਪੁਸਤ ਪਨਾਹੀ ਕੀਤੀ ਜਦੋਂ 2007 ਦੇ ਵਿੱਚ ਇਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਵਾਂਗ ਰਚਿਆ ਸੀ ਸੌਦਾ ਸਾਧ ਨੇ, ਜੇ ਉਸ ਕੇਸ ਦੀ ਸੋਹਣੇ ਢੰਗ ਨਾਲ ਪੈਰਵਾਈ ਹੁੰਦੀ ਤਾਂ ਉਹਦੀ ਹਿੰਮਤ ਨਹੀਂ ਸੀ ਪੈਣੀ ਕਿ ਆਪਣੇ ਚੇਲਿਆਂ ਤੋਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਪਾਵਨ ਅੰਕਾਂ ਦੀ ਬੇਅਦਬੀ ਕਰਵਾ ਦਿੰਦਾ। ਉਦੋਂ ਬਾਦਲਾਂ ਨੇ ਇਹਨੂੰ ਬਚਾਇਆ, ਪੁਲਿਸ ਨੇ ਚਲਾਣ ਹੀ ਪੇਸ਼ ਨਹੀਂ ਕੀਤਾ ਜਿਸ ਕਰਕੇ ਕੇਸ ਦੇ ਵਿੱਚ ਉਹ ਸੌਦਾ ਸਾਧ ਨਿਕਲ ਗਿਆ, ਉਹਦਾ ਹੌਸਲਾ ਵੱਧ ਗਿਆ ਜਿਹੜਾ ਉਹਨੇ ਬੇਅਦਬੀ ਤੱਕ ਘਟਨਾਕ੍ਰਮ ਲੈ ਗਿਆ। ਤਾਂ ਬਾਦਲਾਂ ਨੇ ਤਾਂ ਇਹ ਕੀਤਾ ਕਿ ਉਹਨੂੰ ਜਿਹੜੇ ਦੋਸ਼ੀ ਨੇ ਉਹਨਾਂ 'ਤੇ ਕਾਰਵਾਈ ਕਰਨ ਦੀ ਥਾਂ 'ਤੇ ਦੋਸ਼ੀਆਂ ਨੂੰ ਫੜਨ ਦੀ ਮੰਗ ਕਰਨ ਵਾਲੇ ਸਿੱਖਾਂ ਨੂੰ ਸ਼ਹੀਦ ਕਰਤਾ ਅਤੇ ਫੱਟੜ ਕਰਤਾ ਬੁਰੀ ਤਰ੍ਹਾਂ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਆਏ, ਇਹ ਕਹਿੰਦੇ ਸੀ ਬੇਅਦਬੀ ਵਾਲੇ ਫੜੇ ਜਾਣਗੇ, ਹੁਣ ਕਲੀਨ ਚਿੱਟਾਂ ਵੀ ਆਪ ਹੀ ਦੇਣ ਲੱਗੇ ਹੋਏ ਨੇ, ਇਹ ਵੀ ਜਿਹੜੀ ਬੇਈਮਾਨੀ ਕਰ ਰਹੇ ਨੇ। ਮਤਲਬ ਜਿਹੜੇ ਤਾਕਤ ਦੇ ਵਿੱਚ ਲੋਕ ਨੇ ਉਹ ਬੇਈਮਾਨ ਨੇ, ਸਿੱਖਾਂ ਨੂੰ ਸਿਰਫ ਵੋਟਾਂ ਦੇ ਲਈ ਉਹਨਾਂ ਦੀਆਂ ਭਾਵਨਾਵਾਂ ਕੈਸ਼ ਜ਼ਰੂਰ ਕਰਦੇ ਨੇ ਪਰ ਉਹਨਾਂ ਦੇ ਮਸਲਿਆਂ ਦਾ ਹੱਲ ਨਹੀਂ ਕਰਦੇ, ਇਸ ਕਰਕੇ ਸਾਰੀ ਸਮੱਸਿਆ ਜਿਹੜੀ ਆਈ ਹੋਈ ਹੈ ਜੀ। 6 ਮਹੀਨੇ ਹਾਂਜੀ ਸਰਕਾਰ ਤੋਂ ਸਰਕਾਰ ਆ ਕੇ ਉੱਥੇ ਕਹਿ ਵੀ ਗਈ ਜੀ ਇਨਸਾਫ ਦੇਵਾਂਗੇ, ਇਨਸਾਫ ਉਸ ਟਾਈਮ ਨਹੀਂ ਮਿਲਿਆ, ਹੁਣ ਲੱਗਦਾ ਤੁਹਾਨੂੰ ਵੀ ਤਾਂ ਤੁਹਾਡੀਆਂ ਜਿਹੜੀਆਂ ਕਰ ਰਹੇ ਹੋ ਬੜਾ ਸੰਦਾਂ ਹੋ ਗਈ। ਦੇਖੋ ਜੀ ਜਿਹੜਾ 6 ਮਹੀਨੇ ਮੋਰਚਾ ਲੱਗਿਆ ਰਿਹਾ ਉਹ ਬੰਦੇ ਕੀ ਕਰ ਗਏ ਇਹ ਤਾਂ ਕੁਛ ਕਹਿਣ ਦੀ ਲੋੜ ਨਹੀਂ। ਔਰ ਦੂਸਰਾ ਜਿਹੜਾ ਵੀ ਸਰਕਾਰ ਇਨਸਾਫ ਦੇਊਗੀ, ਸਾਡਾ ਹੱਕ ਤਾਂ ਹੈਗਾ ਨਾ, ਅਸੀਂ ਫਿਰ ਕੀ ਕਰੀਏ?
ਅਸੀਂ ਮਤਲਬ ਇਹ ਆਪਣੇ ਆਪ ਨੂੰ ਮਨ ਸਮਝਾ ਕੇ ਬਈ ਜੀ ਵੀ ਚਲੋ ਐਂ ਹੁੰਦਾ ਹੁੰਦਾ ਸਭ ਠੀਕ ਹੋ ਰਿਹਾ, ਇਵੇਂ ਤਾਂ ਨਹੀਂ ਨਾ ਹੋ ਸਕਦਾ। ਸੋ ਸਾਡਾ ਇੱਕ ਮਨੁੱਖ ਹੋਣ ਦੇ ਨਾਤੇ, ਸਿੱਖ ਹੋਣ ਦੇ ਨਾਤੇ ਫਰਜ਼ ਬਣਦਾ ਵੀ ਅਸੀਂ ਘੱਟੋ ਘੱਟ ਉਹਨੂੰ ਭੁੱਲਣ ਤਾਂ ਨਹੀਂ ਦੇਵਾਂਗੇ ਨਾ ਵੀ ਤੁਸੀਂ ਇੰਨਾ ਅੱਤਿਆਚਾਰ ਕੀਤਾ, ਉਹਨਾਂ ਨੂੰ ਜਿਹੜੀਆਂ ਲਾਹਣਤਾਂ ਨੇ ਇੱਕ ਲੋਕਤੰਤਰਿਕ ਸਿਸਟਮ ਦੇ ਵਿੱਚ ਰਹਿ ਕੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਸੀਂ ਲਾਹਣਤਾਂ ਜ਼ਰੂਰ ਉਹਨਾਂ ਨੂੰ ਪਾਵਾਂਗੇ। ਔਰ ਜਿਹੜੀ ਇਹ ਜਿੰਨਾ ਚਿਰ ਇਨਸਾਫ ਮਿਲਦਾ ਨਹੀਂ ਉਹਦੀ ਗੱਲ ਜਿਹੜੀ ਆ ਦਰਬਾਰੇ ਖਾਲਸਾ ਦੇ ਜਿੰਨੇ ਵੀ ਪ੍ਰਚਾਰਕ ਨੇ ਹਰ ਇੱਕ ਸਟੇਜ 'ਤੇ ਕਰਦੇ ਨੇ ਅਤੇ ਉਹ ਲਗਾਤਾਰ ਜਿਹੜੀ ਜਾਰੀ ਰਹੂਗੀ ਜੀ। ਹਾਂਜੀ ਕੋਈ ਜਿਹੜੇ ਉਹਨਾਂ ਨੇ ਕੀ ਕੀਤਾ ਵੀ ਇਹ ਤਰੀਕੇ ਰੱਖੇ ਗਏ ਜਿਹੜੇ ਪੁਲਿਸ ਵਾਲਿਆਂ 'ਤੇ ਕਾਰਵਾਈ ਹੋਈ, ਉਹਨਾਂ ਨੂੰ ਚੋਰ ਮੋਰੀਆਂ ਹੈਗੀਆਂ ਸੀਗੀਆਂ, ਉਹ ਕਾਨੂੰਨੀ ਢੰਗ ਨਾਲ ਬੇਲ ਲੈ ਗਏ। ਇਨਸਾਫ ਕਿਵੇਂ ਮਿਲੂਗਾ? ਲੋਕ ਜਿਹੜੇ ਨੇ ਜਾਗਰੂਕ ਨੇ, ਸੁਚੇਤ ਨੇ, ਜੇ ਇਨਸਾਫ ਨਹੀਂ ਦਿੰਦੀ ਕੈਪਟਨ ਸਰਕਾਰ, ਇਹਨਾਂ ਦਾ ਹਸ਼ਰ ਵੀ ਬਾਦਲ ਜਿਵੇਂ ਹੁਣ ਤੀਜੇ ਨੰਬਰ 'ਤੇ ਬਹਿੰਦੇ ਨੇ ਵਿਧਾਨ ਸਭਾ ਦੇ ਵਿੱਚ, ਇਹਨਾਂ ਦਾ ਵੀ ਇਹੀ ਹਾਲ ਹੋਣਾ ਜੀ। ਨਹੀਂ ਨਹੀਂ ਕਾਨੂੰਨ 'ਤੇ ਭਰੋਸਾ ਹੈਗਾ, ਜੇ ਕਾਨੂੰਨ 'ਤੇ ਭਰੋਸਾ ਫਿਰ ਹੀ ਤਾਂ ਆਪਾਂ ਗੱਲ ਕਰ ਰਹੇ ਹਾਂ, ਆਪਾਂ ਇੱਥੇ ਰਹਿੰਦੇ ਹਾਂ ਮੁਲਕ ਦੇ ਵਿੱਚ, ਕਾਨੂੰਨ 'ਤੇ ਭਰੋਸਾ। ਲੇਕਿਨ ਇਮਾਨਦਾਰੀ ਨਾਲ ਕਾਨੂੰਨ ਕੰਮ ਕਰੇ। ਤੁਸੀਂ ਵੇਖੋ ਜਿਹੜੇ ਕਾਨੂੰਨ ਦੇ ਰਖਵਾਲੇ ਨੇ ਉਹ ਕੀ ਕਰ ਰਹੇ ਨੇ, ਇੱਕ ਪਾਸੇ ਕਹਿੰਦੇ ਨੇ ਸਿੱਟ ਤੋਂ ਅਸੀਂ ਕੇਸ ਵਾਪਸ ਜਿਹੜਾ SCBI ਤੋਂ ਵਾਪਸ ਲੈ ਕੇ ਸਿੱਟ ਨੂੰ ਦੇਤਾ, ਅਤੇ ਫਿਰ ਜਦੋਂ ਸਿੱਖਾਂ ਦੀ ਜਿਹੜੀ ਆਸ ਹੈ ਉਹ ਸਿੱਟ ਦੇ ਉੱਤੇ ਸੀਗੀ, ਪਰ ਬੜੀ ਹੈਰਾਨੀ ਹੋਈ ਵੀ CBI ਜਿਹੜੀ ਹੈ ਕਲੋਜ਼ਰ ਰਿਪੋਰਟ ਪੇਸ਼ ਕਰ ਰਹੀ ਹੈ। ਤਾਂ ਸਿਰਫ ਲੋਕਾਂ ਦਾ ਧਿਆਨ ਭੜਕਾਉਣ ਦਾ ਕੰਮ ਕਰ ਰਹੇ ਨੇ। ਕਾਨੂੰਨ ਦੇ ਰਾਖੇ ਜਿਹੜੇ ਨੇ ਉਹ ਕਾਨੂੰਨ ਨੂੰ ਜਿਹੜਾ ਲੋਕਾਂ ਦੇ ਭਲੇ ਲਈ ਵਰਤਣ ਦੀ ਥਾਂ 'ਤੇ ਸਿਰਫ ਇੱਕ ਫੋਰਮੈਲਿਟੀ ਕਰ ਰਹੇ ਨੇ। ਉਹ ਦੇਖੋ CBI ਕਲੋਜ਼ਰ ਰਿਪੋਰਟ ਪੇਸ਼ ਕਰ ਰਹੀ ਹੈ, ਸਿੱਟ ਨੂੰ ਆਪੋ ਵਿੱਚ ਹੀ ਲੜਾਇਆ ਜਾ ਰਿਹਾ ਉਹਨਾਂ ਦੇ ਮੈਂਬਰਾਂ ਨੂੰ, ਇਹ ਸਾਰਾ ਡਰਾਮਾ ਜਿਹੜਾ ਚੱਲ ਰਿਹਾ। ਕਿਹੜੇ ਛੱਡੇ ਗਏ ਸੀ? ਜਿਹੜੇ 307 ਲੱਗੀ ਸੀ ਤਾਂ ਉਹ ਮੈਂ ਤੁਹਾਡੇ ਧਿਆਨ 'ਚ ਲਿਆਉਣਾ। ਬਿਲਕੁਲ ਸਹੀ ਤੁਹਾਡਾ ਸਵਾਲ ਹੈ ਵੀ 307 ਧਾਰਾ ਜਿਹੜੀ ਲਾਈ ਗਈ ਉਹਦੇ 'ਤੇ ਮੇਰੇ 'ਤੇ ਵੀ ਲੱਗੀ ਸੀਗੀ, ਹੋਰ ਵੀ ਕਈ ਪ੍ਰਚਾਰਕ ਵੀਰਾਂ 'ਤੇ ਲੱਗੀ ਪਈ। ਉਹ ਜਿਹੜੇ ਬੰਦੇ ਸਵੇਰੇ ਬੈਠੇ ਸਾਰੇ ਕੈਮਰਿਆਂ ਦੇ ਵਿੱਚ ਦਿਖ ਰਹੇ ਨੇ ਵੀ ਇਹ ਤਾਂ ਗੁਰਬਾਣੀ ਪੜ੍ਹ ਰਹੇ ਨੇ ਜੀ, ਜਪਜੀ ਸਾਹਿਬ ਦਾ ਪਾਠ ਸੰਪੂਰਨ ਹੋਇਆ, ਜਾਪ ਸਾਹਿਬ ਦਾ ਅਸੀਂ ਅਜੇ ਸ਼ੁਰੂ ਹੋਇਆ ਸੀਗਾ, ਵੀ ਗੁਰਬਾਣੀ ਪੜ੍ਹਦੇ ਹੋਏ ਬੰਦਿਆਂ 'ਤੇ 307 ਲਾਤੀ ਸੀ ਉਹਨਾਂ ਨੇ, ਜਦੋਂ ਕਿ ਉਹ ਤਾਂ ਸਾਰੇ ਓਪਨਲੀ ਹੋ ਚੁੱਕੇ ਹੈ ਸਾਰੀਆਂ ਵੀਡੀਓ ਨੇ ਕਿ ਪ੍ਰਸ਼ਾਸਨ ਦੇ ਆਪਣੇ ਹੀ ਬੰਦੇ ਸੀਗੇ ਜਿਹੜੇ ਭੰਨ ਤੋੜ ਕਰ ਰਹੇ ਸੀ ਗੱਡੀਆਂ ਦੀ। ਇੱਥੇ ਤਾਂ ਸਾਡੇ ਬੰਦਿਆਂ ਨੇ ਤਾਂ ਇਹ ਵੀ ਕਹਿਤਾ ਸੀ ਜੇ ਕੋਈ ਸੋਟੀ ਚੁੱਕੀ ਨੌਜਵਾਨ ਫਿਰਦਾ ਸੀਗਾ ਘੁੰਮਦਾ, ਉਹਨਾਂ ਨੂੰ ਵੀ ਕਹਿਤਾ ਸੀ ਵੀ ਨਹੀਂ ਤੁਸੀਂ ਸੋਟੀਆਂ ਰੱਖੋ ਇੱਥੇ ਆ ਕੇ ਬਹਿ ਕੇ ਪਾਠ ਕਰੋ, ਤਾਂ ਬਿਲਕੁਲ ਪੀਸਫੁਲੀ ਸੀਗਾ ਜੀ। ਨਹੀਂ ਮੇਰੇ ਨਹੀਂ ਕੋਈ ਐਵੇਂ ਦੀ ਧਿਆਨ 'ਚ ਆਈ, ਪਰ ਇਹ ਤੁਸੀਂ ਵੀ ਵੇਖੀਆਂ ਨੇ ਜਿਹੜੀਆਂ ਪ੍ਰਸ਼ਾਸਨ ਹੈ ਜਿਹੜਾ ਉਹ ਆਪ ਬੱਸਾਂ ਭੰਨ ਰਿਹਾ, ਤੋੜ ਰਿਹਾ।